ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਵੈਲਕਮ ਬੈਕ ਟੂ ਆਰ ਯੂਟਿਊਬ ਚੈਨਲ। ਤੇ ਅੱਜ ਅਸੀਂ ਕਰਨ ਲੱਗੇ ਆਪਣਾ ਪੂਲ ਸਾਫ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੋਲੀ ਤੇ ਆਉਣ ਵਾਲੀ 25 ਮਾਰਚ ਨੂੰ, ਤੇ ਹੁਣ ਅਸੀਂ ਕਰਨੇ ਆਪਣਾ ਪੂਲ ਸਾਫ ਤੇ ਮਸਤੀ ਕਰਾਂਗੇ। ਚਲੋ ਕੀ ਪੰਗੇ ਲੈਂਦੇ ਪਏ ਹੁੰਦੇ ਨਾ ਫਤਿਹ ਉਹ ਬੱਚੀ ਨਾ ਫਤਿਹ ਰਬੜ ਹੁੰਦਾ ਸਾ ਗਾਲਾ ਘਟੀ ਜਾਂਦਾ ਹੁੰਦਾ ਰਬੜ ਨਾਲ ਦਾ ਰੁਮਾਲ ਏ ਜੂੜੇ ਦੇ ਪਾਉਂਦਾ ਵੀਰਾ ਤੇ ਤੂੰ ਤਾਂ ਹੀ ਉਹਨੂੰ ਦੇਣ ਡਿਆ। ਚਲੋ ਬਾਈ ਬੇਟਾ, ਅੱਜ ਦਾ ਮੌਸਮ ਠੰਡਾ ਯਾਰ, ਤੁਸੀਂ ਤੇ ਪਤਾ ਨੀ ਕਿਹੜੇ ਅੱਖੀਆਂ ਦੇਸ਼ ਜੰਮੇ, ਮੈਨੂੰ ਤਾਂ ਨਹੀਂ ਸਮਝ ਆਉਂਦੀ, ਸਾਨੂੰ ਤਾਂ ਅਜੇ ਵੀ ਠੰਡ ਫੀਲ ਹੁੰਦੀ ਹੈ। ਪੂਲ ਦਾ ਹਾਲ ਵੇ ਕੀ ਹੋਇਆ। ਚਲੋ ਥੱਲੇ ਪਹਿਲਾਂ ਆਪਣੇ ਸਾਰੀ ਕੰਧਾਂ 'ਚ ਪਾਣੀ ਮਾਰ, ਫਿਰ ਕੰਧਾਂ ਰਹਿ ਚੰਗੀ ਤਰ੍ਹਾਂ। ਹਾਂ ਚਲੋ ਕੋਈ ਨਹੀਂ, ਹੋ ਜਾਏਗਾ ਸਾਫ਼। ਓਏ ਸਿਰ ਕਿਉਂ ਗਿੱਲਾ ਕਰਨੀ ਪਈ ਬੱਚੀ, ਤੁਸੀਂ ਸਫਾਈ ਕਰਨਾ ਕਿ ਲੜਾਈ ਕਰਨ ਆਏ ਹੋ? ਸਫਾਈ ਦੀ ਬਜਾਏ ਲੜਾਈ ਕਰੋ ਬੇਟਾ, ਝਾੜੂ ਨਾਲ ਹੀ ਝਾੜੂ ਨਾਲ ਕੱਪੜੇ ਸਾਰੇ ਤੁਸੀਂ ਗਿੱਲੇ ਕਰ ਵੀ ਲੈਣੇ ਫਤਿਹ। ਚੰਗੀ ਤਰ੍ਹਾਂ ਝਾੜੂ ਮਾਰ ਸਿਰ, ਪਹਿਲਾਂ ਦੀਦੀ ਨੂੰ ਝਾੜੂ ਮਾਰਨ ਦੇ ਫਤਿਹ, ਇੱਕ ਵਾਰੀ ਫਿਰ ਵਾਈਪਰ ਮਾਰਾਂਗੇ ਬਾਅਦ ਚੋਂ, ਪਹਿਲਾਂ ਝਾੜੂ ਮਾਰਨ ਦੀਦੀ। ਕੱਢ ਲਓ ਪਹਿਲਾਂ ਕੱਢ ਲਓ ਨਾ ਬੇਟਾ, ਆੜਾ ਮੋਟਾ ਮੋਟਾ ਗੰਦ ਸਾਰਾ ਨਿਕਲ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਕੱਢ ਲਓ ਅਤੇ ਫਿਰ ਦੂਜਾ ਉਹ ਪਾਣੀ ਛੱਡ ਕੇ ਹੋਰ ਸਫਾਈ। ਬੱਚੇ ਕਦੋਂ ਦੇ ਲੱਗੇ ਨੇ, ਸਖਤ ਮਿਹਨਤ ਤੋਂ ਬਾਅਦ ਪੂਲ ਦੀ ਚੰਗੀ ਸਫਾਈ ਹੋ ਗਈ। ਉੱਤੇ ਥੋੜ੍ਹਾ ਥੋੜ੍ਹਾ ਜਿਹੜਾ ਪੇਂਟ ਲੱਗਿਆ ਉਦੋਂ ਗਮਲੇ ਪੇਂਟ ਕੀਤੇ ਸੀ ਨਾ ਆਪਾਂ, ਇਹਨੂੰ ਕਿਸੇ ਤਰੀਕੇ ਨਾਲ ਮੈਂ ਕਰ ਦਾਂਗਾ ਸਾਫ਼, ਤੁਸੀਂ ਅੰਦਰੋਂ ਕਰ ਦਿਓ ਸਫਾਈ ਬਸ ਇਹਦੀ। ਉਹ ਵੀ ਫਤਿਹ ਅਤੇ ਸੀਰਤ ਨੇ ਚੱਕ ਦਾ ਕੰਮ ਪੂਲ ਕਰਤਾ ਸਾਫ਼, ਫਤਿਹ ਨੇ ਜ਼ਿਆਦਾ ਮਿਹਨਤ ਕੀਤੀ ਸੀਰਤ, ਹੈ ਨਾ ਫਤਿਹ? ਫਤਿਹ ਨੇ ਕਮਾਲ ਵੇਖੋ ਚਮਕਾ ਦਿੱਤਾ ਸਾਰਾ ਪੂਲ। ਅਤੇ ਹੁਣ ਪਾਣੀ ਕਿੱਦਣ ਭਰਨਾ, ਹਜੇ ਮਈ 'ਚ ਭਰਾਂਗੇ, ਗਰਮੀ ਜਦੋਂ ਹੋਏਗੀ ਤਾਂ ਹੀ। ਫਤਿਹ ਬਸ ਬੇਟਾ ਇੱਧਰ ਆ ਜਾ, ਹਵਾ ਵੀ ਬੇਟਾ ਫਿਰ ਡਸਟ ਨਾਲ, ਕੱਲ੍ਹ ਨੂੰ ਤਾਜ਼ਾ ਤਾਜ਼ਾ। ਹੋਲੀ ਵਾਲੇ ਦਿਨ ਭਰਾਂ, ਕਿੱਦਣ ਨੇ ਹੋਲੀ ਹੈ, ਕਿੱਦਣ ਨੇ? ਪਰਸੋਂ, ਅੱਜ ਕਿੰਨੀ 23 ਹੈ, 25 ਤਰੀਕ ਨੂੰ। ਚਲੋ ਇੰਜੋਏ ਕਰਾਂਗੇ ਹੋਲੀ ਦਾ ਪ੍ਰੋਗਰਾਮ, ਮੇਰੀ ਗੱਲ ਸੁਣੋ, ਹੋਲੀ ਮਨਾਉਂਦੇ ਹਾਂ ਉੱਥੇ ਫਾਰਮ 'ਤੇ, ਮੰਮੀ ਭੈਣ ਤੁਰ ਗਏ ਨੇ, ਚਲੋ ਜੀ ਚਲ ਆਪਾਂ ਫਿਰ ਤਿੰਨੇ ਖੇਡਾਂਗੇ ਆਰਾਮ ਨਾਲ, ਇੰਜੋਏ ਕਰਾਂਗੇ, ਬਲੂਨ ਲਿਆਵਾਂਗੇ ਚੋਖੇ, ਸਹਿਜ ਨੇ ਵੀ ਆ ਜਾਣਾ, ਸਿਰਫ ਬਲੂਨ ਨਾਲ ਪੂਰਾ ਭਰ ਦਿਆਂਗੇ ਪੂਲ। ਅਤੇ ਗਾਈਜ਼ ਆਈਡੀਆ ਦਿਓ ਬਈ ਹੋਲੀ ਵਾਸਤੇ ਹੋਰ ਆਪਾਂ ਕਿਵੇਂ, ਨਾ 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 ਪੱਕੇ ਰੰਗ ਵਾਲਾ ਆਪਾਂ ਕੋਈ ਸੀਨ ਨਹੀਂ, ਫਿਰ ਬਾਕੀ ਸਕਿਨ 'ਤੇ ਕੋਈ। ਹਾਂ ਬੇਟਾ ਫਿਰ ਆਈਜ਼ ਪੈਣ ਦਾ ਸਾਰਾ ਕੁਝ, ਬੜਾ ਮਜ਼ਾ ਆਇਆ ਸੀ। ਚਲੋ ਵਿੰਦਰ ਚਾਚੂ ਤੁਹਾਡਾ, ਅਮਨ ਚਾਚੂ, ਬੜਾ ਮਜ਼ਾ ਆਇਆ ਸੀ, ਜ਼ਬਰਦਸਤ ਹੋਲੀ ਸੀ ਵਾਕਈ ਵੀ, ਲੱਠ ਮਾਰ ਹੋਲੀ ਵੀ ਇਹਨਾਂ ਦੀ ਹੋ ਗਈ ਸੀ, ਬਲੂਨ ਲੜਾਈ ਇਹਨਾਂ ਦੀ, ਕੁੱਟ ਮਾਰ ਸਾਰੇ ਕੰਮ ਇਹਨਾਂ ਨੇ ਕੀਤੇ ਸੀ। ਬਾਕੀ ਚਲੋ ਐਤਕੀ ਵਹਿੰਦੇ ਹਾਂ, ਦਿਓ ਤੁਸੀਂ ਫਟਾਫਟ ਵਧੀਆ ਵਧੀਆ ਆਈਡੀਆ ਅਤੇ ਫਿਰ ਕਰਾਂਗੇ ਹੋਲੀ ਸੈਲੀਬ੍ਰੇਟ, ਬੁਲਾਵਾਂਗੇ ਸਪੈਸ਼ਲ ਹੋਲੀ ਦਾ ਵਲੌਗ। ਚਲਾਓ ਵੀ ਅੰਦਰ ਚੱਲੀਓ, ਕੀ ਕਰਨਾ ਮੇਰੇ? ਓਕੇ ਹਾਂਜੀ, ਕਾਹਦਾ ਹੱਥ ਵਿਖਾ ਕੀ ਹੋਈ ਇੱਥੇ, ਕਿੱਥੋਂ ਕੀ ਕਰਕੇ ਆਇਆ ਹੁਣ? ਚੱਲ ਚੀਕੂ, ਚੱਲ ਚੀਕੂ, ਚੀਕੂ ਜੀ ਕੀ ਕੀ ਸੀ ਛਾਤੀ ਚੀਕੂ, ਕਿਵੇਂ ਕੁੱਦਦਾ ਸੀ ਕਿਹੜਾ? ਅੱਛਾ ਚਲੋ, ਇਹ ਸਾਡਾ ਕੇਜ, ਇਹਨੇ ਰਹਿਣਾ ਦੇਣੀ ਫਤਿਹ ਦੇ ਵਿੱਚ, ਬਾੜ ਇਹਨੂੰ ਬਾਹੀ ਵਿੱਚ,
ਪਾਗੂ ਕੈਸਾ ਲਗਾ ਆਪਕੋ ਪਿੰਜਰਾ ਜਦ ਤੂੰ ਸ਼ਰਾਰਤ ਕਰੇ ਕਰੇਗਾ ਨਾ ਤੈਨੂੰ ਢੱਕਣਾ ਕਰਨਾ ਫਿਰ ਇਹਦੇ ਤੂੰ ਐਵੇਂ ਨੀ ਕਾਬੂ ਆਉਣਾ ਨਹੀਂ ਖੋਲਦੇ ਵੀ ਪੈਰ ਅੰਦਰ ਇਹਦੇ ਨਹੀਂ ਵਧੀਆ ਆਰਾਮ ਨਾਲ ਤੁਰਿਆ ਫਿਰਦਾ ਜੋ ਤੰਗ ਕਰੇ ਕਰੇਗਾ ਉਦੋਂ ਵਿੱਚ ਪਾਵਾਂ ਕਰੇ ਉਂਝ ਨਹੀਂ ਥੱਲੇ ਇੱਕ ਸਾਈਡ ਤੇ ਕੋਈ ਚੀਜ਼ ਵਿਛਾਓ ਇਹਦੀ ਇਸ ਸਾਈਡ ਤੇ ਬੜਾ ਆਰਾਮ ਨਾਲ ਬਵੇ ਇਸ ਸਾਈਡ ਤੇ ਡੂੰਗਾ ਪਾਣੀ ਪੂਣੀ ਸਾਰਾ ਕੁਝ ਰੱਖ ਹਾਂ ਜਦੋਂ ਤੰਗ ਕਰੇ ਕਰੇਗਾ ਉਦੋਂ ਅਦਰਵਾਈਜ਼ ਤੇ ਖੁੱਲੇ ਰੇ ਕਰੇਗਾ ਇੰਜੋਏ ਕਰੇਗਾ ਹੈ ਚੀਕੂ ਆਰ ਯੂ ਕੰਫਰਟੇਬਲ ਵੱਡਾ ਹੋ ਕੇ ਤੈਨੂੰ ਪਾਣੀ ਪੀਣਾ ਚੀਕੂ ਚੱਕ ਸਮਾਨ ਤੇ ਲਾ ਕੇ ਖਾਉਣ ਕੀ ਲਿਆ ਤੂੰ ਨੇ ਟੋਨੀ ਕੋਲੋਂ ਪਤਾ ਨਹੀਂ ਮਾਸਕ ਜਿਹਾ ਲੈ ਲਿਆ ਕੀ ਬਕਾਈ ਉਹ ਖਾ ਦੇ ਨਸ ਲੂ ਨਸ ਲੂ ਲੱਗਣਾ ਭਾਰੀ ਹੈ ਚੱਲ ਸੀਰੀਅਸ ਡੋਲ ਡੋਲ ਜਾਈ ਡੋਲ ਡੋਲ ਆਰਾਮ ਨਾਲ ਆਵਾਜ਼ ਨਾ ਕਰ ਚੱਲ ਚੱਲ ਜਲਦੀ ਚੱਲ ਜਲਦੀ ਗਰੀਲਾ ਹੈ ਕਾਲੂ ਗਰੀਲਾ ਇਹ ਕਾਲੂ ਕਾਲੂ ਭਾਈ ਕਾਲੂ ਭਾਈ ਕਿਸ ਖੁਸ਼ੀ ਬਣ ਰਹੇ ਨੇ ਗੋਲਗੱਪੇ ਅੱਜ ਤੁਹਾਡੀ ਭੂਆ ਨੇ ਆਣਾ ਭੂਆਈ ਗਾਇਸ ਆਫਟਰ ਇੰਡੀਆ ਬੈਂਡ ਆਲ ਦੀ ਕਰਕਸ ਮੀ ਨਾ ਗਲਤ ਗੱਲ ਪੋਲੀਥੀਨ ਕੰਮ ਆ ਜਾਂਦਾ ਰਹਿੰਦ ਬੱਚੀ ਰਹਿੰਦ ਨਾ ਗਲਤ ਗੱਲ ਨਹੀਂ ਕੰਮ ਆ ਜਾਂਦਾ ਕੋਈ ਪੋਲੀਥੀਨ ਵੇਸਟ ਕਾਹਦੇ ਨਾਲ ਭਰਿਆ ਵੱਟਿਆਂ ਨਾਲ ਭਰਿਆ ਪਿਆ ਪੂਲ ਕੋ ਨਹੀਂ ਭਰਿਆ ਭਰਾਂ ਬੇਟਾ ਠੰਡ ਬੜੀ ਹੈ ਉਹ ਚੀਕ ਵੀ ਮਿਲਣ ਆਇਆ ਉਹ ਕਿਆ ਜਾ ਕੇ ਮਿਲ ਚੀਕੂ ਜੀ ਨੂੰ ਪਿਆਰ ਤੇ ਹੋਰ ਵੀ ਕਿਵੇਂ ਕਰਦਾ ਚੀਕੂ ਡਰਿਆ ਨੀ ਹੋਏ ਚੀਕੂ ਨੂੰ ਪਤਾ ਕਮਲਾ ਹੋ ਜਾਂਦਾ ਚੀਕ ਚੀਕੂ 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 ਚੀਕੀ ਚੀਕੀ ਮੇਰੇ ਕੋਲ ਭੱਜ ਗਿਆ ਆਂਦੀ ਮੇਰੀ ਚੀਕੀ ਤੇ ਮੇਰਾ ਦੋਸਤ ਹੁਣ ਪਾਪਾ ਕਰ ਰਹੇ ਨੇ ਚੀਕੂ ਦਾ ਡਰਾਈ ਕਲੀਨ ਤੇ ਵੇਖੋ ਫਰੈਂਡਸ ਅੱਜ ਮਜੇ ਨਾਲ ਇਹਨੂੰ ਨਿੰਦਰ ਆਈ ਨਾ ਤਾਂ ਕਰਕੇ ਐਵੇਂ ਬੈਠਾ ਹੈ ਨਹੀਂ ਤੇ ਪਿਛਲੀ ਵਾਰ ਇਹਨੇ ਪਾਪਾ ਨੂੰ ਚੱਕੀ ਵੱਢੀ ਸੀ ਨਹੀਂ ਜ਼ੋਰ ਕੇ ਹਨਾ ਪਾਪਾ ਚੀਕੂ ਨੂੰ ਪਤਾ ਲੱਗ ਗਿਆ ਵੀ ਡਰਾਈ ਕਲੀਨ ਮੇਰੇ ਲਈ ਜ਼ਰੂਰੀ ਹੈ ਮੇਰੀ ਸਾਫ਼ ਸਫਾਈ ਰਹੇਗੀ ਮੈਂ ਸਾਫ਼ ਰਹਾਂਗਾ ਤੇ ਗਾਣੇ ਬਾਜ ਗਏ ਪਹਿਲਾਂ ਗੋਲ ਗੱਪੇ ਖਾ ਲੈ ਇਹਨਾਂ ਨੂੰ ਮੰਮੀ ਥੋੜ੍ਹਾ ਥੋੜ੍ਹੀ ਪਾਣੀ ਪਾਇਓ ਵਗਾਉਂਦੇ ਫਿਰਦੇ ਨੇ ਫਿਰ ਪਾਣੀ ਤੁਸੀਂ ਸੁੱਕੇ ਖਾਈ ਜਾਣੇ ਨੇ ਪਾਪੜੀ ਮੇਰੀ ਯਾਦ ਆਦੀ ਚਲੋ ਉਹਨਾਂ ਨਾਲ ਬੈਠ ਠੀਕ ਹੈ ਸਹਿਜ ਮੰਮੀ ਸਹਿਜ ਨੂੰ ਛੋਟੇ ਵਾਲੇ ਦੇ ਦਿਓ ਕਿਉਂ ਆਈ ਹਾਏ ਤਾਂ ਠੀਕ ਹੈ ਚੋਕਲੇਟਾਂ ਹੋਰ ਖਾਓ ਪੁੱਤਰ ਫਤਿਹ ਨੂੰ ਕੋਈ ਜਚਿਆ ਇੰਨਾ ਜਿੰਨਾ ਸੀਰਤ ਨੂੰ ਜਚਿਆ ਸਹਿਜ ਤੂੰ ਲਾਵੇ ਇਹ ਤਾਂ ਵਿਚਾਰੇ ਦੋ ਮੂੰਹ ਵੜ ਜਾਣਗੇ ਸਹਿਜ ਤੇਰੇ ਦਾ ਇਹਦੇ ਵਿੱਚ ਚੱਲ ਵੜ ਗਿਆ ਬਸ ਬੇਟਾ ਤੂੰ ਨੀ ਲੱਗਦਾ ਪਿਆ
ਵੈਰੀ ਗੁੱਡ। ਇੱਥੇ ਇੱਥੇ ਤੇ ਇੱਥੇ ਓਵੇ ਪਰ ਐਨ ਸਟੇਬਲ ਵੇ ਬੰਦਾ ਸਾਰੇ ਨੇ ਜਿਹੜੇ ਮਰਜ਼ੀ ਡਾਇਰ ਬੇਟਾ ਹੁਣ ਡਾਉਂਗੀ ਸ਼ਾਮ ਨੂੰ ਇੰਨੇ ਪਤੰਗ ਲਿਆ ਕੇ ਰੱਖੇ ਨੇ ਤੇ ਭਾਬੋ ਪੈਰੀ ਅੜੀਆਂ ਭੂਆ ਭਤੀਜੀ ਲੜੀਆਂ ਗਾਂਦੇ ਹੁੰਦੇ ਸੀ ਨਾ ਕੀ ਨਾਮ ਏ ਕਦੋਂ ਕਦੋਂ ਲੋਹੜੀ ਤੇ ਗਾਂਦੀ ਹੁੰਦੀ ਸੀ ਨਾ ਕੁੜੀਆਂ ਨਾ ਐਵੇਂ ਦੀ ਬੋਲ ਭੂਆ ਪੈਰੀ ਹੜੀਆਂ ਭੂਆ ਭਤੀਜੀ ਲੜੀ ਫਤਿਹ। ਤੂੰ ਸ਼ੁਰੂ ਵੀ ਕਰਤਾ ਕੰਮ ਕੰਮ ਸ਼ੁਰੂ ਵੀ ਕਰਤਾ ਸਹਿਜ ਕਿੱਧਰ ਗਿਆ ਸੀ ਸਹਿਜ ਉਹਨੂੰ ਠੰਡ ਲੱਗਣ ਲੱਗ ਗਈ ਹੋਣੀ ਉਹਨੂੰ ਕਿਉਂ ਫਿਰ ਤੂੰ ਕਾਹਤੋਂ ਇਕੱਲਾ ਕਮਲਾ ਆਉਣ ਡਿਆ ਫਤਿਹ ਯਾਰ ਹੋਲੀ ਵਾਲੇ ਦਿਨ ਇੰਜੋਏ ਕਰਾਂਗੇ ਬੱਚੀ ਹੋਲੀ ਵਾਲੇ ਦਿਨ ਇੰਜੋਏ ਕਰਾਂਗੇ ਮੇਰੇ ਬੱਚੂ ਸਿਆਣਾ ਬੱਚਾ ਆ ਜਾ ਬਾਹਰ ਆ ਜਾ ਕੀ ਹੋ ਗਿਆ ਪੀਜ਼ਾ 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 ਜਦੋਂ ਪੂਜੀ ਆਉਂਦੀ ਬਸ ਤੁਸੀਂ ਪੀਜ਼ਾ ਹੀ ਖਵਾਇਆ ਕਰ ਹੋਰ ਨਾ ਕੁਛ ਖਵਾਇਆ ਕਰ ਜਬਰਦਸਤ ਵਧੀਆ ਸਾਰੀ ਚੀਜ਼ਾਂ ਬਣਾ ਕੇ ਆਪਣੀਆਂ ਕੀ ਆ ਗਿਆ ਹੁਣ ਖੋਲ ਲੋ ਵੀ ਕੀ ਡੱਬੀ ਕੱਢ ਕੇ ਖਾਉਣਾ ਕੀ ਚੀਜ਼ ਹੈ ਕੀ ਏ ਅੱਛਾ ਗੂਗਲਸ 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 ਘੈਂਟ ਨੇ ਘੈਂਟ ਨੇ ਵੀ ਘੈਂਟ ਉਹ ਲੈ ਪੀਜ਼ਾ ਸ਼ੁਰੂ ਵੀ ਹੋ ਗਿਆ ਲੋ ਜੀ ਇਟਾਲੀਅਨ ਪੀਜ਼ਾ ਆ ਗਿਆ ਇਟਾਲੀਅਨ ਪੀਜ਼ਾ ਚਲ ਖਾਣਾ ਹੀ ਹੈ ਖਾਣ ਵਾਸਤੇ ਚਲੋ ਆ ਜਾਓ ਗਾਈ ਤੁਹਾਨੂੰ ਵੀ ਖਵਾਈਏ ਪੀਜ਼ਾ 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 ਖਾਜਾ ਖਾਜਾ ਪੀਜ਼ਾ ਆਪਾਂ ਬ੍ਰਾਂਡ ਬਣਾਉਂਗੇ ਆਪਣਾ ਖਾਜਾ ਪੀਜ਼ਾ ਖਾਜਾ ਪੀਜ਼ਾ ਨਾਮ ਤੇ ਵਧੀਆ ਬਾਈ ਜਿਹਨੇ ਕੋਈ ਪੀਜ਼ਾ ਦੀ ਸ਼ੋਪ ਖੋਲਣੀ ਉਹਦੇ ਲਈ ਵਧੀਆ ਖਾਜਾ ਪੀਜ਼ਾ ਚਲੋ ਖਾ ਕੇ ਪੀਜ਼ਾ ਸੀ ਵਲੋਗ ਦਾ ਕਰੋ ਐਂਡ ਫਿਰ ਨਿਬੇੜੋ ਕੰਮ ਹੈ ਵਲੋਗ ਦਾ ਬਾਈ ਵਾਓ ਵੈਰੀ ਗੁੱਡ ਜੱਟ ਵੀ ਮੇਰੀ ਭੈਣ ਪੂਰੀ ਬਾਈ।